29 ਪੋ 2007 ਬਿਕਰਮੀ ਮੇਰਠ ਬਚਨ ਹੋਏ। ਗੁਰਸਿੱਖਾਂ ਮਨ ਚਾਉ ਕਨੇਰਾ, ਮਿਲੇ ਪ੍ਰਭ ਪੂਰਨ ਅਵਨਾਸ਼ਿਆ। ਕਲਯੁਗ ਹੋਏ ਘੋਰ ਅੰਧੇਰਾ, ਸਤਯੁਗ ਪ੍ਰਗਟਿਓ ਸਰਵ ਨਿਵਾਸਿਆ। ਅਚੁੱਤ ਪਾਰ ਬ੍ਰਹਮ ਪਰਮੇਸ਼ਵਰ, ਖੰਡ ਬ੍ਰਹਿਮੰਡ ਸਰਵ ਨਿਵਾਸਿਆ। ਕਰੋੜ 33 ਸਦਾ ਬਿਲਲਾਵਣ, ਮਿਲੇ ਦਰਸ ਮਨ ਤ੍ਰਿਪਤਾਸਿਆ। ਗੁਰਸਿੱਖਾਂ ਮਨ ਮਿਲੇ ਵਧਾਈ, ਨੇਕ ਲੰਕ ਜਨ ਸਿਰ ਛਤਰ ਚਲਾਸਿਆ। ਮਹਾਰਾਜ ਸ਼ੇਰ ਸਿੰਘ ਲੈ ਅਵਤਾਰ, ਕਰੇ ਬੰਦ ਖੁਲਾਸਿਆ। ਸੋਹੰਗ ਸ਼ਬਦ ਦੇਵੇ ਦਾਨ ਗੁਰਦਾਤਾ, ਤਨ ਧਨ ਗੁਰਸਿੱਖ ਜਿਨ੍ਹਾਂ ਜੋਤ ਸਰੂਪ ਪ੍ਰਭ ਪਛਾਤਾ। ਹਰ ਹਰ ਵਿੱਚ ਵਸਿਆ, ਮੂਰਖ ਮੁਗਧ ਅਣਜਾਣ ਨਾ ਪਛਾਤਾ। ਭਗਤ ਵਿਸ਼ਾਲ ਹਰ ਹਰ ਭੰਡਾਰ, ਸੋਹੰਗ ਸ਼ਬਦ ਦੇਵੇ ਗੁਣਦਾਤਾ। ਕਣਕਪੁਰੀ ਲੈ ਅਵਤਾਰ, ਨਰ ਨਰਾਇਣ ਸਰਬ ਕਾ ਦਾਤਾ। ਬੇਮੁਖ ਜਗਤ ਨਾ ਰਹਿਣ, ਸ਼ਬਦ ਬਾਣ ਲਾਏ ਵਿਦਾਤਾ। ਮਹਾਰਾਜ ਸ਼ੇਰ ਸਿੰਘ ਭਗਤ ਉਦਾਰ, ਸਦ ਰਵੇ ਸਦ ਰੰਗ ਰਾਤਾ। ਸ਼ਬਦ ਲੱਦੇ ਬਾਣ ਜਗਤ ਸੰਗਾਰਿਆ। ਬੇਮੁਖ ਨਰਕ ਨਿਵਾਰ ਕਰਮ ਵਿਚਾਰਿਆ। ਗੁਰਮੁਖ ਉਦਰੇ ਪਾਰ, ਸੋਹੰਗ ਨਾਮ ਜਿਨ ਰਸਨੇ ਉਚਾਰਿਆ। ਕਲਯੁਗ ਕਰਮ ਵਿਚਾਰ ਛੱਡ ਬ੍ਰਹਿਮੰਡ, ਪ੍ਰਭ ਮਾਤ ਪਧਾਰਿਆ। ਆਪ ਅਤੁੱਲ ਸੱਚ ਜਗਤ ਤੁਲਾਇਆ, ਮਹਾਰਾਜ ਸ਼ੇਰ ਸਿੰਘ ਲਿਆ ਅਵਤਾਰਿਆ। ਕਲਯੁਗ ਲੈ ਅਵਤਾਰ, ਸੋਹੰਗ ਸ਼ਬਦ ਡੰਕ ਵਜਾ ਲਿਆ। ਪ੍ਰਭ ਕਾ ਰੂਪ ਅਗੰਮ, ਗੁਰਸਿੱਖ ਕਰਨ ਧਨ ਧਨ ਧਨ। ਕਲਯੁਗ ਮਿਲਿਆ ਸਤਿਗੁਰ ਪੂਰਾ, ਪ੍ਰਭ ਪਾਰ ਬ੍ਰਹਮ ਕਰ ਦਰਸ ਹੋਏ ਜੀਵ ਸੁਫਲ ਜਨਮ। ਮਹਾਰਾਜ ਸ਼ੇਰ ਸਿੰਘ ਮਿਟਾਵੇ ਸਰਬ ਆਤਮ ਪਰਮ, ਜੋਤ ਸਰੂਪ ਜਗਤ ਗੁਰਦਾਤਾ। ਜੀਵ ਜੰਤ ਵਿੱਚ ਸਮਾਏ, ਅਡੋਲ ਪੁਰਖ ਵਿਦਾਤਾ। ਕਲਯੁਗ ਬਿਰਲੇ ਗੁਰਮੁਖ ਪਛਾਤਾ, ਮਹਾਰਾਜ ਸ਼ੇਰ ਸਿੰਘ ਸਦ ਕੁਰਬਾਨ। ਜਿਸ ਭਗਤ ਮਿਲਾਤਾ, ਮੁਕੰਦ ਮਨੋਹਰ ਲਖਮੀ ਨਰਾਇਣ। ਪ੍ਰਭ ਨਜ਼ਰੀ ਆਏ ਭਗਤ ਵਿਛਾਲਿਆ, ਨਾਥ ਨਾਥੇ ਮਾਤ ਪਤਾਲ ਆਕਾਸ਼ ਸਮਾਏ। ਤੀਨ ਲੋਕ ਸਰਬ ਥਾਏ ਰਹਾਏ, ਜਨ ਭਗਤਾਂ ਦੇ ਦਰਸ ਆਤਮ ਜੋਤ ਜਗਾਏ। ਆਤਮ ਜੋਤ ਦੀਪਕ ਦੇ ਨਿਆਰਾ, ਬਿਨ ਗੁਰ ਕੋਏ ਬੂਝ ਨ ਪਾਏ। ਪ੍ਰਭ ਕੀ ਜੋਤ ਨਿਰਮਲ ਨਿਰਾਲੀ, ਜੋ ਵੇਖੇ ਤਿਸ ਨਜ਼ਰੀ ਆਏ। ਗੁਰਸਿੱਖਾਂ ਮਨ ਜੋਤ ਪ੍ਰਕਾਸ਼ੇ, ਬੇਮੁਖ ਦਰ ਤੇ ਧੱਕੇ ਖਾਏ। ਗੁਰ ਚਰਨ ਲਾਗ ਕਲਯੁਗ ਰਾਸੇ, ਸੋਹੰਗ ਸ਼ਬਦ ਹੋਏ ਸਹਾਏ। ਨੇਕ ਲੰਕ ਲੈ ਅਵਤਾਰ, ਆਪਣਾ ਭੇਵ ਨਾ ਕਿਸੇ ਜਣਾਏ। ਜੋਤ ਸਰੂਪ ਜਗਤ ਆਕਾਰ,
ਰਾਉ ਰੰਕ ਪ੍ਰਭ ਇੱਕ ਕਰਾਏ ਪਾਰ ਬ੍ਰਹਮ ਰੂਪ ਅਗੰਮ ਸਰਵ ਜੀਵ ਜਗ ਆਪ ਪਾਏ ਖਾਣੀ ਬਾਣੀ ਗਗਨ ਪਤਾਲੀ ਜੀਵ ਜੰਤ ਦੇ ਵਿੱਚ ਸਮਾਏ ਕਲਯੁਗ ਕਾਲ ਕੀਓ ਕਲਹਾਰੀ ਵਾਹ ਵਾਹ ਸਤਿਗੁਰ ਸਤਿਯੁਗ ਲਗਾਏ ਅਨਿਅਦ ਸ਼ਬਦ ਹੋਏ ਤੁਨਕਾਰ ਸੋਹੰਗ ਸ਼ਬਦ ਜੋ ਰਸਨਾ ਗਾਏ ਤ੍ਰੇਤਾ ਰਾਮ ਅਵਤਾਰ ਦੁਆਪਰ ਕ੍ਰਿਸ਼ਨ ਮਰਾਰ ਕਲਯੁਗ ਲੈ ਅਵਤਾਰ ਨੇ ਕਲੰਕ ਅਖਵਾਏ ਨੇ ਕਲੰਕ ਪ੍ਰਭ ਲੈ ਅਵਤਾਰੇ ਸੋਏ ਕਹੇ ਤਨ ਤਨ ਜੋ ਜਨ ਆਏ ਚਰਨ ਨਿਮਸਕਾਰੇ ਹਰ ਜਨ ਪ੍ਰਭ ਪੂਰਾ ਵਸੇ ਜਨ ਉਪਜੇ ਜੋਤ ਨਿਗਮ ਨਿਰਾਤਾਰੇ ਕਲਯੁਗ ਲੈ ਅਵਤਾਰ ਭਗਤ ਜਨਾ ਪ੍ਰਭ ਪਾਰ ਉਤਾਰੇ ਪ੍ਰਭ ਕਾ ਰੂਪ ਅਗੰਮ ਨਾ ਕਿਸੇ ਚਿਤਾਰੇ ਪ੍ਰਭ ਕਾ ਰੂਪ ਅਗੰਮ ਲੱਖ ਚੁਰਾਸੀ ਵਿੱਚ ਆਕਾਰੇ ਪ੍ਰਭ ਕਾ ਰੂਪ ਅਗੰਮ ਵਿੱਚ ਪਤਾਲ ਨੈਣ ਮੁਦਾਰੇ ਪ੍ਰਭ ਕਾ ਰੂਪ ਅਗੰਮ ਮਹਾਰਾਜ ਸ਼ੇਰ ਸਿੰਘ ਜੋਤ ਅਕਾਰੇ ਸੋਈ ਸੁਹਾਏ ਥਾਨ ਪ੍ਰਭ ਲੈ ਅਵਤਾਰੇ ਸਤ ਪੁਰਖ ਸਤ ਮਿਹਰਬਾਨ ਜਗ ਭਏ ਅਪਾਰੇ ਜਲ ਥਲ ਤਾਰੇ ਆਪ ਪ੍ਰਭ ਭਗਤ ਅਦਾਰੇ ਨਰ ਸਿੰਘ ਨਰ ਨਾਰਾਇਣ ਬਾਵਣ ਰੂਪ ਮੰਗੇ ਬਲ ਦੁਆਰੇ ਸਦ ਪ੍ਰਕਾਸ਼ ਤੀਨ ਲੋਕ ਜਗਤ ਅਕਾਰੇ ਸੋਹੰਗ ਸ਼ਬਦ ਸਰਬ ਗੁਣ ਤਾਸ ਜਗਤ ਮਚਾਏ ਤੰਦੂਕਾਰੇ ਨੇਕ ਲੰਕ ਆਪ ਰਘੁਨਾਥ ਜਿਸਨੇ ਪਸਰੇ ਜਗਤ ਪਸਾਰੇ ਮਹਾਰਾਜ ਸ਼ੇਰ ਸਿੰਘ ਭਗਤਨ ਦਾਸ ਪ੍ਰਗਟੀ ਜੋਤ ਕਲ ਲੈ ਅਵਤਾਰੇ ਜੋ ਆਏ ਗੁਰ ਧਾਮ ਮਾਨਸ ਜਨਮ ਸਵਾਰਿਆ ਜੋ ਆਏ ਗੁਰ ਧਾਮ ਕਰ ਦਰਸ ਦੁੱਖ ਦੇ ਨਿਵਾਰਿਆ ਜੋ ਆਏ ਗੁਰ ਧਾਮ ਮਿਲ ਪਾਰ ਬ੍ਰਹਮ ਗਮ ਅਪਾਰਿਆ ਜੋ ਆਏ ਗੁਰ ਧਾਮ ਹੋਮੇ ਤੋੜ ਮਾਣ ਗੁਰ ਚਰਨ ਸੀਸ ਚੁਕਾ ਲਿਆ ਜੋ ਆਏ ਗੁਰ ਧਾਮ ਨਿਜਾਨੰਦ ਨਿਜ ਮਾਹੇ ਪਾ ਲਿਆ ਜੋ ਆਏ ਗੁਰ ਧਾਮ ਸੋਹੰਗ ਸ਼ਬਦ ਗੁਰ ਗਿਆਨ ਦਵਾ ਲਿਆ ਜੋ ਆਏ ਗੁਰ ਧਾਮ ਚਿਰਨਾ ਚਿਰੇ ਅਪਾਰ ਕਮਲ ਨਾਭ ਅੰਮ੍ਰਿਤ ਬੂੰਦ ਮੁਖ ਚਵਾ ਲਿਆ ਅਨਿਹਦ ਸ਼ਬਦ ਹੋਏ ਤੁਨਕਾਰ ਜੋਤ ਸਰੂਪ ਦਰਸ਼ਨ ਪਾ ਲਿਆ ਗੁਰਸਿੱਖ ਉਦਰੇ ਪਾਰ ਦੋਏ ਜੋੜ ਜਿਸ ਸੀਸ ਨਵਾ ਲਿਆ ਗੁਰਸਿੱਖ ਜਗਤ ਵਿੱਚ ਜਿਉ ਚੰਦਨ ਪਰਵਾਸ ਪਸ਼ੂ ਪਰੇ ਤੋਂ ਦੇਵ ਬਣਾ ਲਿਆ ਇੰਦ ਲੋਕ ਸ਼ਿਵ ਲੋਕ ਬ੍ਰਹਮ ਲੋਕ ਤਜ ਵਿੱਚ ਬੈਕੁੰਠ ਆਸਣ ਲਾ ਲਿਆ ਭਗਤ ਜਨਾ ਹਰ ਦੇਵੇ ਮਾਣ ਜਿਉਂ ਧਰੂ ਦਰ ਬਹਾ ਲਿਆ ਵਿੱਚ ਜੋਤ ਪ੍ਰਕਾਸ਼ ਖੰਡ ਸੱਚ ਡੱਗ ਮਗਾ ਲਿਆ ਮਹਾਰਾਜ ਸ਼ੇਰ ਸਿੰਘ ਜਗਤ ਧਰਵਾਸ
ਭਗਤ ਜਨਾ ਬੰਦ ਕਟਵਾ ਲਿਆ, ਪਿੰਨੀ ਰਹਿਣੜੀਏ ਤੈਨੂੰ ਮਿਲੇ ਵਧਾਈ। ਸਤਿਗੁਰ ਸਾਚੀ ਸੱਚੀ ਕਲ ਜੋਤ ਪ੍ਰਗਟਾਈ, ਪਿੰਨੀ ਰਹਿਣੜੀਏ ਤੈਨੂੰ ਮਿਲੇ ਵਧਾਈ। ਸਾਰੰਗ ਧਰ ਭਗਵਾਨ ਬੀਠਲਾ ਦੇਵੇ ਦਰਸ ਆਪ ਰਗੁਰਾਈ, ਪਿੰਨੀ ਰਹਿਣੜੀਏ ਤੈਨੂੰ ਮਿਲੇ ਵਧਾਈ। ਗੁਰ ਚਰਨ ਲਾਗ ਗੁਰ ਸਿੱਖ ਬਣ ਆਈ, ਪਿੰਨੀ ਰਹਿਣੜੀਏ ਤੈਨੂੰ ਮਿਲੇ ਵਧਾਈ। ਪਤਤ ਪਾਵਨ ਦੁੱਖ ਪੈ ਭੰਜਨ, ਪ੍ਰਗਟ ਹੋਏ ਅੰਮ੍ਰਿਤ ਵਰਖਾ ਲਾਈ, ਪਿੰਨੀ ਰਹਿਣੜੀਏ ਤੈਨੂੰ ਮਿਲੇ ਵਧਾਈ। ਗੁਰ ਚਰਨ ਲਾਗ ਮਿਲੀ ਵਡਿਆਈ, ਪਿੰਨੀ ਰਹਿਣੜੀਏ ਤੈਨੂੰ ਮਿਲੇ ਵਧਾਈ। ਸਾਧ ਸੰਗਤ ਪ੍ਰਭ ਰਿਹਾ ਸਮਾਈ, ਪਿੰਨੀ ਰਹਿਣੜੀਏ ਤੈਨੂੰ ਮਿਲੇ ਵਧਾਈ। ਦੇ ਦਰਸ ਪੁਰਖ ਬਦਾਤੇ ਗੁਰਸਿੱਖ ਤ੍ਰਿਖਾ ਬਜਾਈ, ਪਿੰਨੀ ਰਹਿਣੜੀਏ ਤੈਨੂੰ ਮਿਲੇ ਵਧਾਈ। ਚਰਨ ਕਮਲ ਕਮਲ ਗੁਰ ਬੂਜੋ, ਕਲਯੁਗ ਪਾਈ ਕੁੰਟ ਚਾਰ ਦੁਹਾਈ, ਭਗਤ ਜਨਾ ਪ੍ਰਭ ਨਾਮ ਦਵਾਇਆ, ਅੰਤ ਕਾਲ ਪ੍ਰਭ ਹੋਏ ਸਹਾਈ। ਮਹਾਰਾਜ ਸ਼ੇਰ ਸਿੰਘ ਜਿਨ ਨਾਮ ਧਿਆਇਆ, ਜੈ ਜੈਕਾਰ ਤੀਨ ਲੋਕ ਕਰਾਈ। ਸੋਹੰਗ ਸ਼ਬਦ ਗੁਰਬਾਣ ਚਲਾਇਆ, ਗੁਰ ਪੂਰਾ ਕਰਮ ਕਰਾਏਂਦਾ, ਆਪ ਅਡੋਲ ਜਗਤ ਪੂਰੇ ਤੋਲ ਤੁਲਾਏਂਦਾ, ਆਪ ਅਤੁੱਟ ਤੋਲ ਗੁਰਮੁਖਾਂ ਪਾਰ ਕਰਾਏਂਦਾ। ਗੁਰਸਿੱਖ ਬਚਨ ਅਮੋਲ, ਮਾਣ ਜੀਵ ਗਵਾਏਂਦਾ। ਮਹਾਰਾਜ ਸ਼ੇਰ ਸਿੰਘ ਗੁਰਸਿੱਖ ਤੋਲੇ ਪੂਰੇ ਤੋਲ, ਕੰਡੇ ਨਾਮ ਚੜਾਏਂਦਾ। ਗੁਰ ਚਰਨ ਕਲ ਵੱਡੀ ਸਿੱਖਦਾਰੀ, ਹੋਮੇ ਵਿੱਚੋਂ ਜੀਵ ਨਾ ਮਾਰੀ, ਗੁਰ ਕਾ ਸ਼ਬਦ ਨਾ ਖੇਲ ਮਦਾਰੀ। ਕਲਯੁਗ ਪ੍ਰਗਟੇ ਨੇਕ ਲੰਕ, ਨਰ ਨਾਰਾਇਣ ਨਰ ਅਵਤਾਰੀ। ਚਰਨ ਕਮਲ ਕਰੇ ਅਰਦਾਸ, ਦੁੱਖ ਨਿਵਾਰ ਸਦਾ ਪ੍ਰਭ ਦਾ ਪਾਸ। ਜੀਵ ਉਦਾਰੇ ਆਪ ਪ੍ਰਿਤ ਪਾਰੇ, ਸੋਹੰਗ ਜਪੇ ਜੋ ਸਵਾਸ ਸਵਾਸ। ਹਾਕਨੀ ਡਾਕਨੀ ਅੰਚਨੀ ਕੰਚਨੀ, ਕਲਾ ਸੋਦਰੀ ਖੇਲ ਕੀਏ ਨਵਾਰੇ। ਛਦੋਣ ਮਾਈ ਪੌਣ ਪਵਣ, ਪੌਣ ਦੇ ਕੀ ਕਾਰੇ। ਦੁਰਾਚਾਰ ਜਗਤ ਪੇ ਵਿਚਾਰਨ, ਬਾਲ ਮਾਤਾ ਗੋਦ ਲਏ ਅਵਤਾਰੇ। ਅਗਣ ਬਾਣ ਗੁਰ ਮਾਰੇ, ਆਤਮ ਸ਼ਾਂਤ ਸ਼ਬਦ ਜਿਉਂ ਜਲ ਤਾਰੇ। ਗਰਬ ਰੋਗ ਪ੍ਰਭ ਸ਼ਬਦ, ਸਰੂਪ ਪਾਰ ਉਤਾਰੇ।